हेलो डियर स्टूडेंट्स, सो आज असी जिहड़ा टॉपिक स्टडी करन जा रहे हैं, सो दैट इज़ प्रॉफिट लॉस एंड डिस्काउंट टाइप क्वेश्चंस। सो इदा के जिहड़े क्वेश्चन हैगे आ जनरल एप्टीट्यूड दे विच जिहड़ा है, दिस इज़ वन ऑफ द इंपॉर्टेंट टॉपिक। एंड एक क्वेश्चन जिहड़ा है, एक टू दो जिहड़े क्वेश्चन आ वो कंपीटिशन एग्जाम दे विच प्रॉफिट लॉस एंड व्हाट इज़ प्रॉफिट परसेंटेज लॉस परसेंटेज वो जिहड़े आ क्वेश्चन जरूर आते हैं। सो अज दी इस वीडियो दे विच मैं तुहानू चार पांच जिहड़े आ वो ट्रिक्स दसांगा कि किस तरह जिहड़ा जिहड़े आ अलग अलग तरह के जिहड़े प्रॉफिट लॉस के जिहड़े क्वेश्चन आ तुसी उस मैथड दे नाल सॉल्व कर सकते हैं। सो लैट अस स्टार्ट। सो सब तो पहले आपां गल करते हैं प्रॉफिट जां लॉस हुंदा की आ। हुण साडे कोल दो तरह के जिहड़े प्राइस हुंदे आ, सो एक नूं आपां की कह दिंदे आ, सो दैट इज़ नोन एज द सैलिंग प्राइस। सो सैलिंग प्राइस जिहड़ा कि दुकानदार जिहड़ा आ किसी भी प्रोडक्ट नूं वो सेल करता है, ठीक है ना। कॉस्ट प्राइस कि जिहड़ा जिहड़ा शॉपकीपर आ जां जिहड़ा सैलर आ उहने वो किन्ने दा जिहड़ा वो प्रोडक्ट खरीदिया हैगा आ। सो फॉर एग्जाम्पल जे कोई भी प्रोडक्ट जिहड़ा है शॉपकीपर ने वो 400 का खरीदया है तो वो 500 का जिहड़ा अगो कस्टमर नूं जिहड़ा आ वो वेच रहा है, ठीक है ना। सो उस केस दे विच की आ कि जे ते जिहड़ा सैलिंग प्राइस आ इफ इट इज़ ग्रेटर दैन कॉस्ट प्राइस, सो उस केस दे विच जिहड़ा आ साडे कोल की होएगा, दैट इज़ नोन एज प्रॉफिट। सो प्रॉफिट का जिहड़ा फार्मूला है दैट इज़ इक्वल टू सैलिंग प्राइस माइनस कॉस्ट प्राइस। सो किन्ना प्रॉफिट होएगा शॉपकीपर नूं इस दे विच, सो उहनूं जिहड़ा आ 100 रुपए का प्रॉफिट होएगा। एंड सिमिलरली जे जिहड़ा सैलिंग प्राइस आ इफ इट इज़ लैस दैन कॉस्ट प्राइस, सो उस केस दे विच जिहड़ा आ उहनूं लॉस होएगा, ठीक है ना। सो फॉर एग्जाम्पल जे कॉस्ट प्राइस जिहड़ा आ किसी भी चीज़ का, जे उन्हें 500 रुपए की चीज़ खरीदी आ अपनी, तो जे उन्हें 400 रुपए की वेच रहा है, सो उस केस के जिहड़ा आ लॉस कितना होएगा उन्हें, सो दैट इज़ इक्वल टू सैलिंग प्राइस माइनस कॉस्ट प्राइस, सो विच इज़ इक्वल टू -100। सो माइनस जिहड़ा साइन आ वो की रिप्रजेंट कर रहा है, सो माइनस रिप्रजेंट कर रहा है कि उन्होंने जिहड़ा आ 100 रुपए का जिहड़ा आ लॉस होया है। एंड सिमिलरली कई बार जिहड़ा क्वेश्चन की आ जाता है, सो दैट क्वेश्चन कम्स इन फॉर्म ऑफ परसेंटेज कि तुसीं जिहड़ी आ वो प्रॉफिट परसेंटेज कैलकुलेट करो जां जिहड़ी आ लॉस परसेंटेज कैलकुलेट करो। सो उहदा जिहड़ा फार्मूला है मैं लिखा होया है, सो दैट इज़ इक्वल टू सैलिंग प्राइस माइनस कॉस्ट प्राइस ओवर कॉस्ट प्राइस इंटू 100, ठीक है ना। सो जे तो उन्होंने जिहड़ा उपरली जिहड़ी नोमीनेटर दे विच टर्म रिप्रजेंट कर रही है, सो वह की रिप्रजेंट करती है, सो रिप्रजेंट कर रही है, सो इट प्रॉफिट या लॉस नूं रिप्रजेंट कर रही है। सो इस फार्मूले नूं तुसीं किस तरह याद कर सकते हो कि प्रॉफिट और लॉस अकर्ड डिवाइडेड बाय कॉस्ट प्राइस ऑफ ए थिंग मल्टीप्लाई बाय 100। सो वो नाल तुसीं की है कि जे प्रॉफिट परसेंटेज कैलकुलेट करना है तो तुसीं प्रॉफिट की वैल्यू पुट करोगे, जे लॉस कैलकुलेट करना है तो तुसीं लॉस परसेंटेज की वैल्यू जिहड़ी आ पुट करोगे। सो आओ इदां दे थोड़े क्वेश्चन आपां सॉल्व करते हैं। सो अवर फस्ट क्वेश्चन इज़ ए बाइक वर्थ ₹40,000 इज़ सोल्ड फॉर ₹46,000। वो की कह रहा है कि एक जिहड़ा बाइक आ जिहदा कॉस्ट प्राइस की है ₹40,000 आ, उहनूं जिहड़ा आ सैलर किन्ने दे विच वेच रहा है, वो ₹46,000 दे विच वेच रहा है। सो कॉस्ट प्राइस ते सैलिंग प्राइस सानू दिता होया है, सो वट वी हैव टू कैलकुलेट इज़ वी हैव टू कैलकुलेट इज़ प्रॉफिट परसेंटेज। हुण ए वाली जिहड़ी स्टेटमेंट आ दिस इज़ वेरी सिंपल, इहदे च सानू सिद्धा सिद्धा पता लग रहा है कि जिहड़ा सैलिंग प्राइस आ इट इज़ ग्रेटर दैन कॉस्ट प्राइस, सो जिहड़ा है इहदे च उहनूं प्रॉफिट अकर हो रहा है, ठीक है ना। सो किन्ने परसेंट प्रॉफिट अकर हो रहा है, सो लैट अस सॉल्व दिस। सो इत्थे मैं सॉल्व भी किया होया है, सो सैलिंग प्राइस 46,000 माइनस कॉस्ट प्राइस दैट इज़ इक्वल टू 40,000 डिवाइडेड बाय 40,000 मल्टीप्लाई बाय 100। सो 46,000 माइनस 40,000 दैट कम्स आउट टू बी 6,000 डिवाइडेड बाय 40,000 मल्टीप्लाई बाय 100। सो 3 नाल 3 0 कटियां गई, एक किधर कट्टी गई, 10 × 6 दैट इज़ इक्वल टू 60 डिवाइडेड बाय 4 विच इज़ इक्वल टू 15% जिहड़ा आ उहनूं प्रॉफिट हो रहा है, ठीक है ना।
ਤੇ ਜੇ ਸਿੱਧਾ ਪ੍ਰੋਫਿਟ ਪੁੱਛਿਆ ਹੁੰਦਾ ਸੋ ਉਸ ਕੇਸ ਦੇ ਵਿੱਚ ਕਿੰਨਾ ਪ੍ਰੋਫਿਟ ਉਹਨੂੰ ਹੋਣਾ ਸੀ, ਉਹ ਕਿੰਨਾ ਹੋਣਾ ਸੀ, ਦੈਟ ਇਜ਼ ਇਕੁਅਲ ਟੂ 6000 ਦਾ। ਠੀਕ ਹੈ ਨਾ। ਸੋ ਅਵਰ ਨੈਕਸਟ ਕੁਐਸਚਨ ਇਜ਼, ਇਹ ਮੋਬਾਈਲ ਫੋਨ ਵਰਥ ਰੁਪੀਜ਼ 9900 ਇਜ਼ ਸੋਲਡ ਫਾਰ ਰੁਪੀਜ਼ 9000। ਕਿ ਇੱਕ ਮੋਬਾਈਲ ਜਿਹੜਾ ਆ ਉਹ 9900 ਰੁਪਏ ਦਾ ਸੀ ਜਿਹੜਾ, ਉਹਨੂੰ ਉਹਨਾਂ ਨੇ ਕਿੰਨੇ ਦੇ ਵਿੱਚ ਵੇਚਤਾ, 9000 ਰੁਪਏ ਦੇ ਵਿੱਚ। ਸੋ ਇਸ ਕੇਸ ਦੇ ਵਿੱਚ ਕੀ ਆ ਕਿ ਹੁਣ ਉਹਨੂੰ ਘੱਟ ਰੇਟ ਦੇ ਵਿੱਚ ਵੇਚਿਆ ਗਿਆ। ਸੋ ਕੋਸਟ ਪ੍ਰਾਈਸ ਇਜ਼ ਗ੍ਰੇਟਰ ਦੈਨ ਸੈਲਿੰਗ ਪ੍ਰਾਈਸ। ਸੋ ਇਹਦੇ ਵਿੱਚ ਉਹਨੂੰ ਕੀ ਹੋ ਰਿਹਾ ਆ, ਉਹਨੂੰ ਲੋਸ ਹੋ ਰਿਹਾ ਆ। ਲੋਸ ਕਿੰਨਾ ਹੋ ਰਿਹਾ ਆ, ਸੈਲਿੰਗ ਪ੍ਰਾਈਸ ਮਾਈਨਸ ਕੋਸਟ ਪ੍ਰਾਈਸ। ਸੋ ਮਾਈਨਸ 900 ਰਿਪ੍ਰਜੈਂਟਿੰਗ ਕਿ ਉਹਨੂੰ 900 ਰੁਪਏ ਦਾ ਜਿਹੜਾ ਆ ਉਹ ਲੋਸ ਹੋ ਰਿਹਾ ਹੈ। ਠੀਕ ਹੈ ਨਾ। ਸੋ ਲੋਸ ਪਰਸੈਂਟੇਜ ਆਪਾਂ ਕਿੱਦਾਂ ਕੈਲਕੂਲੇਟ ਕਰਾਂਗੇ, ਲੋਸ ਡਿਵਾਈਡਡ ਬਾਏ ਕੋਸਟ ਪ੍ਰਾਈਸ ਮਲਟੀਪਲਾਈ ਬਾਏ 100। ਸੋ 900 ਡਿਵਾਈਡਡ ਬਾਏ 99, 100 ਮਲਟੀਪਲਾਈ ਬਾਏ 100 ਐਂਡ ਇਟ ਕਮਸ ਆਊਟ ਟੂ ਬੀ 9.09% ਦਾ ਜਿਹੜਾ ਆ ਸ਼ੋਪਕੀਪਰ ਨੂੰ ਉਸ ਮੋਬਾਈਲ ਦੇ ਵਿੱਚੋਂ ਲੋਸ ਹੋ ਰਿਹਾ ਆ। ਸੋ ਦੂਸਰੀ ਤਰ੍ਹਾਂ ਦੇ ਜਿਹੜੇ ਆਪਾਂ ਕੁਐਸਚਨ ਉਹ ਗੱਲ ਕਰਾਂਗੇ ਆਪਾਂ ਸੈਲਿੰਗ ਪ੍ਰਾਈਸ, ਕਿਸੇ ਵੀ ਜਿਹੜਾ ਪ੍ਰੋਡਕਟ ਦਾ ਆ ਉਹਨੂੰ ਆਪਾਂ ਕਿਸ ਤਰ੍ਹਾਂ ਕੈਲਕੂਲੇਟ ਕਰ ਸਕਦੇ ਹਾਂ। ਹੁਣ ਕਈ ਵਾਰੀ ਤਾਂ ਸਾਨੂੰ ਸਿੱਧਾ ਸਿੱਧਾ ਕਹਿ ਦਿੱਤਾ ਜਾਂਦਾ ਆ ਕਿ ਇੱਕ ਜਿਹੜੀ ਚੀਜ਼ ਹੈਗੀ ਆ ਏ ਨੇ ਉਹ 10% ਪ੍ਰੋਫਿਟ ਦੇ ਉੱਤੇ ਜਾਂ 10% ਲੋਸ ਦੇ ਉੱਤੇ ਬੀ ਨੂੰ ਵੇਚੀ। ਠੀਕ ਹੈ ਨਾ। ਅਤੇ ਜੇ ਸਾਨੂੰ ਉਹਦਾ ਕੋਸਟ ਪ੍ਰਾਈਸ ਦਿੱਤਾ ਹੋਏ ਤਾਂ ਆਪਾਂ ਸਿੱਧਾ ਸਿੱਧਾ ਜਿਹੜਾ ਸੈਲਿੰਗ ਪ੍ਰਾਈਸ ਆ ਉਹ ਹੈ ਜਿਹੜੇ ਫਾਰਮੂਲਾ ਜਿਹੜਾ ਸਭ ਤੋਂ ਉੱਪਰ ਮੈਂ ਲਿਖਿਆ ਹੋਇਆ ਆ ਉਹਦੇ ਤੋਂ ਕੈਲਕੂਲੇਟ ਕਰ ਸਕਦੇ ਹਾਂ। ਠੀਕ ਹੈ ਨਾ। ਸੋ ਇਹਦੇ ਵਿੱਚ 100 ਪਲੱਸ ਮਾਈਨਸ ਏ ਕੀ ਰਿਪ੍ਰਜੈਂਟ ਕਰ ਰਿਹਾ ਆ। ਸੋ ਪਲੱਸ ਏ ਮਤਲਬ ਕਿ ਜੇ ਉਹਨੂੰ ਇੰਨੇ ਪਰਸੈਂਟ ਪ੍ਰੋਫਿਟ ਹੋ ਰਿਹਾ ਆ ਐਂਡ ਮਾਈਨਸ ਏ ਰਿਪ੍ਰਜੈਂਟਿੰਗ ਕਿ ਇੰਨੇ ਪਰਸੈਂਟ ਜਿਹੜਾ ਆ ਉਹਨੂੰ ਲੋਸ ਹੋ ਰਿਹਾ ਆ। ਠੀਕ ਹੈ ਨਾ। ਹੁਣ ਕਈ ਵਾਰੀ ਕੀ ਆ ਕਿ ਸਾਡੇ ਕੋਲ ਜਿਹੜਾ ਪ੍ਰੋਡਕਟ ਆ ਉਹ ਮਲਟੀਪਲ ਚੇਂਜਿਸ ਦੇ ਵਿੱਚ ਆ ਜਾਂਦਾ ਆ ਕੁਐਸਚਨ। ਫਾਰ ਐਗਜ਼ਾਮਪਲ ਕਿ ਜੇ ਸਾਨੂੰ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਪ੍ਰੋਡਕਟ ਆ ਉਹ ਬੀ ਨੂੰ 10% ਲੋਸ ਦੇ ਉੱਤੇ ਵੇਚਦਾ, ਬੀ ਅੱਗੋਂ ਜਿਹੜਾ ਸੀ ਨੂੰ 20% ਪ੍ਰੋਫਿਟ ਦੇ ਉੱਤੇ ਵੇਚ ਦਿੰਦਾ, ਸੀ ਜਿਹੜਾ ਆ ਅੱਗੋਂ ਡੀ ਨੂੰ ਉਹ 40% ਪ੍ਰੋਫਿਟ ਦੇ ਉੱਤੇ ਵੇਚ ਦਿੰਦਾ ਐਂਡ ਸੋ ਐਂਡ ਸੋ। ਠੀਕ ਹੈ ਨਾ। ਸੋ ਉਸ ਕੇਸ ਦੇ ਵਿੱਚ ਜਿਹੜਾ ਆ ਕਿ ਜੇ ਸਾਡੇ ਕੋਲ ਜਿਹੜਾ ਮਲਟੀਪਲ ਚੇਂਜਿਸ ਹੋ ਰਹੀਆਂ ਆ ਉਸ ਪ੍ਰੋਡਕਟ ਦੇ ਵਿੱਚ ਜਾਂ ਉਹ ਪ੍ਰੋਡਕਟ ਜਿਹੜਾ ਆ ਕਈ ਜਾਣਿਆਂ ਨੂੰ ਅੱਗੇ ਵੇਚ ਰਿਹਾ ਆ, ਸੋ ਉੱਦਾਂ ਦੇ ਜਿਹੜੇ ਕੁਐਸਚਨ ਦੇ ਲਈ ਜੇ ਸੈਲਿੰਗ ਪ੍ਰਾਈਸ ਆਪਾਂ ਨੂੰ ਕੱਢਣਾ ਪੈ ਰਿਹਾ ਆ ਤਾਂ ਉਹ ਆਪਾਂ ਇਹ ਵਾਲਾ ਫਾਰਮੂਲਾ ਨੰਬਰ 3 ਜਿਹੜਾ ਆ ਇਹਨੂੰ ਯੂਜ਼ ਕਰ ਸਕਦੇ ਹਾਂ। ਠੀਕ ਹੈ ਨਾ। ਸੋ ਇਸ ਕੇਸ ਦੇ ਵਿੱਚ ਏ ਕੀ ਰਿਪ੍ਰਜੈਂਟ ਕਰ ਰਿਹਾ ਆ, ਏ ਇਜ਼ ਰਿਪ੍ਰਜੈਂਟਿੰਗ ਕਿ ਜਿਹੜਾ ਫਸਟ ਟਾਈਮ ਦੇ ਉੱਤੇ ਉਹਨੂੰ ਪ੍ਰੋਫਿਟ ਹੋ ਰਿਹਾ ਹੈ ਜਾਂ ਲੋਸ ਹੋ ਰਿਹਾ ਹੈ, ਬੀ ਜਿਹੜਾ ਆ ਸੈਕਿੰਡ ਟ੍ਰਾਂਜੈਕਸ਼ਨ ਜਿਹੜੀ ਹੋ ਰਹੀ ਆ ਕਿ ਬੀ ਤੋਂ ਸੀ ਦੇ ਥਰੂ ਜਿਹੜੀ ਕਿੰਨੀ ਹੋ ਰਹੀ ਆ, ਸੀ ਜਿਹੜਾ ਆ ਅੱਗੋਂ ਉਹ ਸੀ ਤੋਂ ਡੀ ਦੇ ਥਰੂ। ਸੋ ਸਿਮੀਲਰਲੀ ਇਹ ਡਿਪੈਂਡ ਕਰਦਾ ਆ ਕਿ ਕਿੰਨੀ ਵਾਰੀ ਜਿਹੜਾ ਆ ਉਹ ਪ੍ਰੋਡਕਟ ਅੱਗੇ ਵਿਕ ਰਿਹਾ ਆ। ਸੋ ਆਓ ਇੱਦਾਂ ਦੇ ਥੋੜ੍ਹੇ ਕੁਐਸਚਨ ਆਪਾਂ ਕੈਲਕੂਲੇਟ ਕਰਦੇ ਹਾਂ। ਹੁਣ ਸਭ ਤੋਂ ਪਹਿਲੇ ਮੈਂ ਜਿਹੜਾ ਆ ਫਾਰਮੂਲੇ 1 ਦੇ ਨਾਲ ਰਿਲੇਟਡ ਜਿਹੜਾ ਆ ਉਹ ਕੁਐਸਚਨ ਲਿਆ ਆ। ਸੋ ਇਹ ਕੁਐਸਚਨ ਕੀ ਹੈ, ਇਹ ਵਾਚ ਵਰਥ ਰੁਪੀਜ਼ 6000 ਇਜ਼ ਸੋਲਡ ਬਾਈ ਏ ਟੂ ਬੀ ਐਟ 10% ਲੋਸ। ਕਿ ਇੱਕ ਜਿਹੜੀ ਘੜੀ ਆ 6000 ਰੁਪਏ ਦੀ ਆ ਉਹ ਏ ਨੇ ਬੀ ਨੂੰ 10% ਲੋਸ ਦੇ ਉੱਤੇ ਵੇਚ ਦਿੱਤੀ। ਵਟ ਇਜ਼ ਦੀ ਪ੍ਰਾਈਸ ਐਟ ਵਿੱਚ ਬੀ ਬੋਟ ਦੀ ਵਾਚ, ਕਿ ਜਿਹੜਾ ਬੀ ਆ ਉਹਨੇ ਉਹ ਘੜੀ ਕਿੰਨੇ ਵਿੱਚ ਖਰੀਦੀ। ਸੋ ਕਹਿਣ ਦਾ ਮਤਲਬ ਕੀ ਆ ਕਿ ਘੜੀ ਦਾ ਜਿਹੜਾ ਸੈਲਿੰਗ ਪ੍ਰਾਈਸ ਆ ਆਪਾਂ ਬੀ ਦੇ ਲਈ ਕੈਲਕੂਲੇਟ ਕਰਨਾ ਹੈ। ਹੁਣ ਇਹਦੇ ਵਿੱਚ ਤੁਸੀਂ ਧਿਆਨ ਦੇ ਨਾਲ ਦੇਖੋ ਕਿ ਜਿਹੜਾ ਇੱਥੇ 10% ਲੋਸ ਹੋ ਰਿਹਾ ਹੈ। ਸੋ ਇਹਦੇ ਲਈ ਆਪਾਂ ਫਾਰਮੂਲੇ ਦੇ ਵਿੱਚ ਕੀ ਪੁੱਟ ਕਰਾਂਗੇ, ਵੀ ਵਿਲ ਪੁੱਟ -10। ਠੀਕ ਹੈ ਨਾ। ਸੋ ਜੇ ਇੱਥੇ 10% ਪ੍ਰੋਫਿਟ ਹੁੰਦਾ ਫਿਰ ਆਪਾਂ ਇੱਥੇ +10 ਪੁੱਟ ਕਰਨਾ ਸੀ। ਸੋ ਕੋਸਟ ਪ੍ਰਾਈਸ ਸਾਨੂੰ ਦਿੱਤਾ ਹੈ 6000 ਰੁਪਈਆ। ਅਸੀਂ ਫਾਰਮੂਲੇ ਦੇ ਵਿੱਚ ਏ ਅਤੇ ਕੋਸਟ ਪ੍ਰਾਈਸ ਦੀ ਵੈਲਿਊ ਪੁੱਟ ਕਰਕੇ ਅਸੀਂ ਸੈਲਿੰਗ ਪ੍ਰਾਈਸ ਕੱਢ ਸਕਦੇ ਹਾਂ। ਸੋ ਲੈਟ ਅਸ ਡੂ ਇਟ, 100 -10 ਬਿਕੋਜ਼ ਏ ਇਜ਼ -10 ਡਿਵਾਈਡਡ ਬਾਏ 100 ਮਲਟੀਪਲਾਈ ਬਾਏ ਕੋਸਟ ਪ੍ਰਾਈਸ ਵਿਚ ਇਜ਼ 6000 ਐਂਡ ਇਟ ਕਮਸ ਆਊਟ ਟੂ ਬੀ 5400। ਸੋ ਜਿਹੜਾ ਬੀ ਨੂੰ ਉਹ ਪ੍ਰੋਡਕਟ ਆ ਉਹ ਕਿੰਨੇ ਦਾ ਪਏਗਾ, ਬੀ ਨੂੰ ਉਹ ਪ੍ਰੋਡਕਟ ਜਿਹੜਾ ਆ 5400 ਰੁਪਏ ਦਾ ਪਏਗਾ। ਠੀਕ ਹੈ ਨਾ। ਸੋ ਸਿਮੀਲਰਲੀ ਇੱਦਾਂ ਦਾ ਹੀ ਜਿਹੜਾ ਕੁਐਸਚਨ ਆ ਬਟ ਫਾਰ ਮਲਟੀਪਲ
चेंजेस दे लई जे ओ क्वेश्चन आ जांदा है फिर आपां ओनू किस तरह सॉल्व कर सकदे हां। हुण ए की कह रहा है कि एक 6000 रुपए की जिहड़ी घड़ी आ ए ने बी नू 10% लॉस ते वेची, बी ने जिहड़ी सी नू 30% लॉस ते उत्ते वेची, सी ने जिहड़ी आ ओ डी नू 40% प्रॉफिट दे उत्ते वेची। सो वट इज़ द प्राइस एट विच डी बॉट दिस वॉच। सो असी की कैलकुलेट करना है कि सैलिंग प्राइस ऑफ वॉच फॉर डी, कि जिहड़ा डी आ उन्हें जिहड़ी आ वह घड़ी किन्ने दी खरीदी। सो इहदे लई असी तीन चीज़ां जिहड़ियां आ हुण, क्योंकि जिहड़ा प्रोडक्ट तीन वारी विकया आ, सो इत्थे जिहड़ी असी मल्टीप्लीकेशन करांगे वह तीन वारी करांगे। सो वन फॉर ए, ट्रांजैक्शन ए टू बी, दूसरी जिहड़ी बी तो सी हुई है, तो तीसरी जिहड़ी सी तो डी हुई है, ठीक है ना। सो ए दी वैल्यू जिहड़ी आ दैट इज़ 10% लॉस हो रहा है, सो वी विल पुट -10। दूसरे दे उत्ते 30% लॉस दे उत्ते जिहड़ा बी सी नू वेच रहा है दैट इज़ -30। तीसरे दे उत्ते 40% प्रॉफिट दे उत्ते वेच रहा है, सो वी विल पुट +40। हुण जदों असीं इहनू पुट करते हाँ, 100 - 10 डिवाइडेड बाय 100, सो ये किहदे बराबर आ रहा है, 90/100 दे बराबर आ रहा, जिहनू आपां 9/10 लिखिया होया। दूसरी जिहड़ी बी तो सी दे लई वो 30% लॉस दे उत्ते 100 - 30 दैट इज़ इक्वल टू 70/100, जिहनू आपां 7/10 भी लिख सकते हैं, इत्थे लिखिया होया। तीसरा जिहड़ा आ 40% प्रॉफिट दे उत्ते आ, 100 + 40 140/100 दैट इज़ इक्वल टू 14/10 मल्टीप्लाई बाय कॉस्ट प्राइस उहदा 6000 आ। सो इहनू जदों तुसीं कैलकुलेट करते हो, सो उहदे लई असीं जिहड़ा डी दा जिहड़ा आ सैलिंग प्राइस की जिहड़ी 5292 रुपए की जिहड़ी घड़ी आ वो डी नू पएगी। सो दिस इज़ हाउ वी कैन कैलकुलेट द सैलिंग प्राइस फॉर मल्टीपल चेंजिस, जिहड़ियां जे ट्रांजैक्शनस मल्टीपल हो रही हैं तो उहदे लई आपां इस ए वाले फार्मूले नाल सवाल हल कर सकते हैं। सो तीसरे टाइप का जिहड़ा शॉर्टकट मैथड आ वह असी गल करांगे कि जे साडे कोल जिहड़ा प्रॉफिट आ जां जिहड़ा लॉस आ वह स्टडी रेट दे विच हो रहा है। सो फॉर एग्जाम्पल मैं गल कर रहा हाँ कि जिहड़ा कोई भी प्रोडक्ट आ जे उहदी कीमत हर साल 10% वध जाती आ, सो आफ्टर 5 ईयर जिहड़ी आ वह प्रोडक्ट की कीमत किन्नी होएगी, ठीक है ना। जां कोई जिहड़ा प्रोडक्ट आ जे उहदी कीमत हर साल 20% घट जाती आ, तो किन्ने सालां फॉर एग्जाम्पल 5 सालों या 10 सालों बाद उहदी जिहड़ी कीमत आ किन्नी होएगी। सो स्टडी का मतलब की है कि जिहड़ा प्रॉफिट आ वह 10 सालों का जां जिहड़ा लॉस आ 10 सालों का वह स्टडी रेट दे विच जिहड़ा आ मूव कर रहा है, ठीक है ना। सो इत्थे ए की रिप्रजेंट कर रहा है, प्लस माइनस ए, इट इज़ रिप्रजेंटिंग ए फॉर प्रॉफिट परसेंटेज एंड माइनस फॉर लॉस परसेंटेज एंड नंबर ऑफ टाइम कि किन्ने जड़े जड़ा है टाइम दे लई वो जड़ा प्रॉफिट जां लॉस आपां कैलकुलेट करना है। फॉर एग्जाम्पल इत्थे 5 सालों का मतलब की होएगा कि साड़ी एन की वैल्यू 5 आ, तो इत्थे 10 सालों के लिए साड़ी एन की वैल्यू जिहड़ी आ वो साड़ी 10 आपां लवांगे। सो आओ इदां दा सवाल आपां सॉल्व करके देखते हैं। सो क्वेश्चन की आ, द प्राइस ऑफ ए स्मार्टफोन डिक्रीजिज बाय 20% एवरी ईयर। हुण उह की कह रहा है कि एक स्मार्टफोन आ उहदा जिहड़ा प्राइस आ वह 20% जिहड़ा आ हर साल घट जाता है। सो इफ द स्मार्टफोन वॉज बॉट फॉर ₹55,000, कि जे वह स्मार्टफोन नूं आपां 55,000 रुपए का जिहड़ा आ खरीदया आ, सो कहण दा मतलब की है कि जे उहदा कॉस्ट प्राइस किन्ना आ 55,000, एंड दैन एट वट प्राइस विल इट बी सोल्ड आफ्टर 2 ईयर्स, कि जे वह 20% जिहड़ा रेट आ उहदा हर साल घट रहा आ, तो 2 सालों बाद जिहड़ा उहदा रेट किन्ना होएगा। सो लैट अस डू इट। सो इहदे विच असी सैलिंग प्राइस आफ्टर 2 ईयर जिहड़ा कैलकुलेट करना आ, कॉस्ट प्राइस जिहड़ा सानूं दिता आ 55,000 दिता आ, 100 - 20। हुण इस केस दे विच की आ कि इट इज़ डिक्रीजिंग, डिक्रीजिंग मतलब घट रहा है, सो वी विल पुट -20 हेयर। सो 100 - 20/100, सो इट कम्स आउट टू बी 80/100 विच इज़ 0.8। 2 सालों का मतलब की है कि असी इतने एन की वैल्यू 2 लवेंगे, सो जो असी इनू सॉल्व करते हैं सो इट कम्स आउट टू बी 35,200। सो
ਸੋ ਕਹਿਣ ਦਾ ਮਤਲਬ ਕੀ ਆ ਕਿ 2 ਸਾਲਾਂ ਬਾਅਦ ਜਿਹੜਾ ਸਾਡੇ ਕੋਲ 55,000 ਰੁਪਏ ਦਾ ਸਮਾਰਟਫੋਨ ਸੀ ਉਹਦੀ ਕੀਮਤ ਕਿੰਨੀ ਰਹਿ ਜਾਏਗੀ? ਉਹਦੀ 35,200 ਰੁਪਈਆ ਜਿਹੜੀ ਆ ਕੀਮਤ ਰਹਿ ਜਾਏਗੀ। ਸੋ ਨੈਕਸਟ ਟਾਈਪ ਆਫ ਕੁਐਸਚਨ, ਸੋ ਜਿਹਦੇ ਵਿੱਚ, ਸੋ ਇਹ ਥੋੜ੍ਹਾ ਜਿਹਾ ਇੰਪੋਰਟੈਂਟ ਹੈ। ਸੋ ਇਹਦੇ ਵਿੱਚ ਜਦੋਂ ਸਾਨੂੰ ਪ੍ਰੋਫਿਟ ਜਾਂ ਜਿਹੜਾ ਲੋਸ ਪਰਸੈਂਟੇਜ ਆ ਉਹ ਡਿਫਰੈਂਟ ਹੋਏ, ਠੀਕ ਹੈ ਨਾ। ਸੋ ਜੇ ਸਾਨੂੰ ਕੋਸਟ ਪ੍ਰਾਈਸ ਨਹੀਂ ਵੀ ਦਿੱਤਾ ਇਦਾਂ ਦੇ ਕੁਐਸਚਨਸ ਦੇ ਵਿੱਚ, ਤੇ ਫਿਰ ਵੀ ਜਿਹੜਾ ਆ ਆਪਾਂ ਓਵਰਆਲ ਪਰਸੈਂਟੇਜ ਗੇਨ ਔਰ ਲੋਸ ਜਿਹੜਾ ਆ ਉਹ ਆਪਾਂ ਕੈਲਕੂਲੇਟ ਕਰ ਸਕਦੇ ਹਾਂ। ਸੋ ਇਹ ਵਾਲਾ ਫਾਰਮੂਲਾ ਤੁਸੀਂ ਨੋਟ ਡਾਊਨ ਕਰ ਲਓ। ਸੋ ਇਹਦੇ ਵਿੱਚ ਪੀ ਕੀ ਰਿਪ੍ਰੈਜੈਂਟ ਕਰ ਰਿਹਾ ਆ? ਪੀ ਇਜ਼ ਰਿਪ੍ਰੈਜੈਂਟਿੰਗ ਪ੍ਰੋਫਿਟ। ਐਂਡ ਐਲ ਇਜ਼ ਰਿਪ੍ਰੈਜੈਂਟਿੰਗ ਲੋਸ। ਸੋ 100 ਪੀ ਮਾਈਨਸ ਐਲ ਮਾਈਨਸ 2 ਪੀ ਐਲ ਓਵਰ 100 ਪਲੱਸ ਪੀ ਪਲੱਸ 100 ਮਾਈਨਸ ਐਲ। ਹੁਣ ਇੱਦਾਂ ਦੇ ਆਪਾਂ ਕੁਐਸਚਨ ਕਰਦੇ ਹਾਂ। ਸੋ ਈਚ ਆਫ ਦੀ ਟੂ ਕਾਰਸ ਇਜ਼ ਸੋਲਡ ਐਟ ਦੀ ਸੇਮ ਪ੍ਰਾਈਸ। ਹੁਣ ਇੱਕ ਗੱਲ ਮੈਂ ਥੋੜ੍ਹੀ ਜਿਹੀ ਇੱਥੇ ਕਹਿਣ ਅਤੇ ਤੁਹਾਨੂੰ ਰਿਮਾਇੰਡ ਕਰਾਉਣੀ ਚਾਹੁੰਦਾ ਹਾਂ ਕਿ ਜੇ ਸਾਨੂੰ ਕੋਸਟ ਪ੍ਰਾਈਸ ਨਹੀਂ ਵੀ ਦਿੱਤਾ, ਬਟ ਇੱਦਾਂ ਦੇ ਕੁਐਸਚਨ ਆਪਾਂ ਇਹ ਵਾਲੇ ਫਾਰਮੂਲੇ ਨਾਲ ਤਾਂ ਹੀ ਯੂਜ਼ ਕਰ ਸਕਦੇ ਹਾਂ ਜੇ ਉਹ ਜਿਹੜਾ ਪ੍ਰੋਡਕਟ ਅਲੱਗ ਅਲੱਗ ਹੈਗੇ ਆ ਜਿਹੜੇ ਜਿਨ ਉਹਨਾਂ ਦਾ ਸੈਲਿੰਗ ਪ੍ਰਾਈਸ ਸੇਮ ਹੋਏ। ਸੋ ਸੈਲਿੰਗ ਪ੍ਰਾਈਸ ਸ਼ੁੱਡ ਬੀ ਸੇਮ, ਤਾਂ ਹੀ ਜਿਹੜਾ ਅਸੀਂ ਇਹ ਫਾਰਮੂਲੇ ਦੇ ਨਾਲ ਕੈਲਕੂਲੇਟ ਕਰਕੇ ਉਹਦਾ ਓਵਰਆਲ ਪ੍ਰੋਫਿਟ ਜਾਂ ਲੋਸ ਪਰਸੈਂਟੇਜ ਜਿਹੜੀ ਆ ਉਹ ਕੈਲਕੂਲੇਟ ਕਰ ਸਕਦੇ ਹਾਂ। ਸੋ ਦਿਸ ਇਜ਼ ਵੈਰੀ ਇੰਪੋਰਟੈਂਟ ਪੁਆਇੰਟ। ਹੁਣ ਕੁਐਸਚਨ ਕੀ ਆ? ਈਚ ਆਫ ਦੀ ਟੂ ਕਾਰਸ ਇਜ਼ ਸੋਲਡ ਐਟ ਦੀ ਸੇਮ ਪ੍ਰਾਈਸ। ਹੁਣ ਸਾਡੇ ਕੋਲ 2 ਕਾਰਾਂ ਆ, ਉਹ ਉਹਨਾਂ ਨੂੰ ਉਹਨਾਂ ਨੇ ਦੋ ਸੇਮ ਸੈਲਿੰਗ ਪ੍ਰਾਈਸ ਦੇ ਉੱਤੇ ਸੇਲ ਕਰ ਦਿੱਤਾ, ਹਾਲਾਂਕਿ ਜਿਹੜਾ ਉਹਨਾਂ ਦਾ ਕੋਸਟ ਪ੍ਰਾਈਸ ਆ ਉਹ ਅਲੱਗ ਅਲੱਗ ਆ, ਠੀਕ ਹੈ ਨਾ। ਸੋ ਇਹ ਪ੍ਰੋਫਿਟ ਆਫ 20% ਇਜ਼ ਮੇਡ ਔਨ ਦੀ ਫਸਟ ਐਂਡ ਇਹ ਲੋਸ ਆਫ 10% ਇਜ਼ ਮੇਡ ਔਨ ਦੀ ਸੈਕਿੰਡ। ਕਿ ਜਿਹੜੀ ਪਹਿਲੀ ਕਾਰ ਉਹਨਾਂ ਨੇ ਵੇਚੀ ਉਹਦੇ ਉੱਤੇ ਉਹਨਾਂ ਨੂੰ 20% ਪ੍ਰੋਫਿਟ ਹੋਇਆ, ਅਤੇ ਜਿਹੜੀ ਦੂਸਰੀ ਕਾਰ ਜਿਹੜੀ ਵੇਚੀ ਉਹਦੇ ਉੱਤੇ ਉਹਨਾਂ ਨੂੰ 10% ਦਾ ਜਿਹੜਾ ਲੋਸ ਹੋਇਆ, ਠੀਕ ਹੈ ਨਾ। ਸੋ ਕੈਲਕੂਲੇਟ ਦੀ ਓਵਰਆਲ ਲੋਸ ਔਰ ਗੇਨ ਇਨ ਅਕਰਡ ਇਨ ਦਿਸ ਹੋਲ ਟ੍ਰਾਂਜੈਕਸ਼ਨ। ਉਹ ਹੁਣ ਆਪਾਂ ਕੀ ਕਰਾਂਗੇ? ਸੋ 100 ਜਿਸ ਤਰ੍ਹਾਂ ਕਿ ਆਪਾਂ ਇਹ ਵਾਲਾ ਫਾਰਮੂਲਾ ਇੱਥੇ ਇੰਪਲੀਮੈਂਟ ਕਰਾਂਗੇ। ਸੋ 100 ਪੀ ਮਾਈਨਸ ਐਲ, ਸੋ ਪ੍ਰੋਫਿਟ ਕਿੰਨਾ ਹੈ? 20% ਦਾ। 20 ਮਾਈਨਸ 10 ਮਾਈਨਸ 2 ਇੰਟੂ 20 ਇੰਟੂ 10। ਸੋ ਸਾਰੇ ਪੀ ਅਤੇ ਐਲ ਦੀਆਂ ਜਿਹੜੀਆਂ ਵੈਲਿਊ ਆ ਉਹ ਆਪਾਂ ਪੁੱਟ ਕਰਾਂਗੇ। ਸੋ ਇਹਦੇ ਵਿੱਚ ਪੀ ਦੀ ਵੈਲਿਊ ਸਾਡੇ ਕੋਲ ਕਿੰਨੀ ਆ? 20 ਹੈ। ਐਲ ਦੀ ਵੈਲਿਊ ਜਿਹੜੀ ਹੈ ਉਹ 10 ਹੈ। ਸੋ ਪੀ ਅਤੇ ਐਲ ਦੀ ਵੈਲਿਊ ਨੂੰ ਜਦੋਂ ਆਪਾਂ ਪੁੱਟ ਕਰਦੇ ਹਾਂ, ਸੋ ਵਟ ਵੀ ਕੈਲਕੂਲੇਟ ਇਸ ਕਿ ਜਿਹੜੀ ਇਸ ਟ੍ਰਾਂਜੈਕਸ਼ਨ ਦੇ ਵਿੱਚ 2.85% ਦਾ ਜਿਹੜਾ ਆ ਉਹਨਾਂ ਨੂੰ ਪ੍ਰੋਫਿਟ ਹੋਇਆ ਹੈ, ਠੀਕ ਹੈ ਨਾ। ਜੇ ਤਾਂ ਪਲੱਸ ਦੇ ਵਿੱਚ ਆ ਰਹੀ ਆ ਫਿਰ ਇਹਦਾ ਮਤਲਬ ਪ੍ਰੋਫਿਟ ਹੋਇਆ ਹੈ, ਜੇ ਵੈਲਿਊ ਮਾਈਨਸ ਦੇ ਵਿੱਚ ਆਏਗੀ ਇਹਦਾ ਮਤਲਬ ਉੱਥੇ ਉਹਨਾਂ ਨੂੰ ਇੰਨੇ ਪਰਸੈਂਟ ਜਿਹੜਾ ਆ ਉਹ ਲੋਸ ਹੋਇਆ ਹੈ, ਠੀਕ ਹੈ ਨਾ। ਹੁਣ ਇਹ ਵਾਲਾ ਫਾਰਮੂਲਾ ਜਿਹੜਾ ਆ ਇਹ ਦੂਸਰੀ ਫੋਰਮ ਦੇ ਵਿੱਚ ਕਨਵਰਟ ਹੋ ਜਾਂਦਾ ਹੈ। ਹੁਣ ਪਿਛਲੇ ਕੁਐਸਚਨ ਦੇ ਵਿੱਚ ਸਾਨੂੰ ਕੀ ਸੀ ਕਿ ਜਿਹੜਾ ਪ੍ਰੋਫਿਟ ਆ ਉਹਤੇ ਲੋਸ ਆ ਉਹਦੀ ਵੈਲਿਊ ਅਲੱਗ ਅਲੱਗ ਸੀ। ਹੁਣ ਜੇ ਇਦਾਂ ਦੇ ਕੇਸ ਦੇ ਵਿੱਚ ਜਿੱਥੇ ਪ੍ਰੋਫਿਟ ਅਤੇ ਲੋਸ ਦੀ ਜਿਹੜੀ ਵੈਲਿਊ ਆ ਉਹ ਬਰਾਬਰ ਹੋਏ, ਸੋ ਕਹਿਣ ਦਾ ਮਤਲਬ ਕੀ ਆ? ਵੈਨ ਦੀ ਵੈਲਿਊ ਆਫ ਪੀ ਦੈਟ ਇਜ਼ ਇਕੁਅਲ ਟੂ ਐਲ, ਸੋ ਉਸ ਕੇਸ ਦੇ ਵਿੱਚ ਜਿਹੜਾ ਓਵਰਆਲ ਸਾਨੂੰ ਹਮੇਸ਼ਾ ਲੋਸ ਹੀ ਹੁੰਦਾ ਹੈ। ਸੋ ਇਹ ਗੱਲ ਦਾ ਧਿਆਨ ਰੱਖਿਓ ਕਿ ਵੈਨ ਪ੍ਰੋਫਿਟ ਇਜ਼ ਇਕੁਅਲ ਟੂ ਲੋਸ, ਸੋ ਉਸ ਕੇਸ ਦੇ ਵਿੱਚ ਜੇ ਦੋਨਾਂ ਜਿਹੜੀਆਂ ਚੀਜ਼ਾਂ ਆਪਾਂ ਵੇਚੀਆਂ ਆ ਐਟ ਦੀ ਸੇਮ ਸੈਲਿੰਗ ਪ੍ਰਾਈਸ, ਸੋ ਉਸ ਕੇਸ ਦੇ ਵਿੱਚ ਸਾਨੂੰ ਕੀ ਆ? ਦੇਰ ਇਜ਼ ਨੈੱਟ ਲੋਸ ਪਰਸੈਂਟੇਜ ਜਿਹੜਾ ਆ ਹਮੇਸ਼ਾ ਉੱਥੇ ਸਾਨੂੰ ਲੋਸ ਹੀ ਹੁੰਦਾ ਹੈ, ਠੀਕ ਹੈ ਨਾ। ਸੋ ਫਾਰ ਐਗਜ਼ਾਮਪਲ ਜਦੋਂ ਪੀ ਨੂੰ ਆਪਾਂ ਐਲ ਦੇ ਬਰਾਬਰ ਪੁੱਟ ਕਰਦੇ ਹਾਂ, ਸੋ ਲੈਟ ਅਸ ਪੁੱਟ ਦਿਸ, ਸੋ ਇਹ ਇਕੁਏਸ਼ਨ ਸਾਡੇ ਕੋਲ ਕੀ ਬਣ ਜਾਏਗੀ? ਐਲ ਮਾਈਨਸ ਐਲ, ਇਹ 0 ਆ ਗਿਆ, ਸੋ ਫਸਟ ਟਰਮ ਜਿਹੜੀ ਆ ਇਹ 0 ਆ ਜਾਏਗੀ, ਬਾਕੀ ਕੀ ਰਹਿ ਗਿਆ? ਮਾਈਨਸ 2 ਪੀ ਸਕੇਅਰ ਡਿਵਾਈਡਡ ਬਾਏ, ਇੱਥੇ ਜੇ ਆਪਾਂ ਐਲ ਪੁੱਟ ਕਰੀਏ ਸੋ ਪਲੱਸ ਐਲ ਅਤੇ ਮਾਈਨਸ ਐਲ ਕੈਂਸਲ ਹੋ ਜਾਣਗੇ, ਸੋ ਨੀਚੇ ਕੀ ਆ ਜਾਏਗਾ? 200। ਸੋ ਮਾਈਨਸ ਪੀ ਸਕੇਅਰ ਓਵਰ 100। ਸੋ ਮਾਈਨਸ ਕੀ ਰਿਪ੍ਰਜੈਂਟ ਕਰ ਰਿਹਾ ਆ? ਕਿ ਉਸ ਕੇਸ ਦੇ ਵਿੱਚ ਸਾਨੂੰ ਹਮੇਸ਼ਾ ਸਦਾ ਲੋਸ ਹੀ ਹੋਏਗਾ। ਸੋ ਇੱਦਾਂ ਦੇ ਸਵਾਲ ਜਿਹੜੇ ਆਪਾਂ
ਕਿਹੜੇ ਫਾਰਮੂਲੇ ਨਾਲ ਕੈਲਕੂਲੇਟ ਕਰ ਸਕਦੇ ਹਾਂ, ਪੀ ਸਕੇਅਰ ਓਵਰ 100 ਦੇ ਨਾਲ ਆਪਾਂ ਕੈਲਕੂਲੇਟ ਕਰ ਸਕਦੇ ਹਾਂ। ਹੁਣ ਲੈਟ ਅਸ ਡੂ ਦਿਸ ਕੁਐਸਚਨ। ਉਹ ਕੁਐਸਚਨ ਕੀ ਕਹਿ ਰਿਹਾ ਆ, ਟੂ ਆਈਟਮਸ ਆਰ ਸੋਲਡ ਫਾਰ ਰੁਪੀਸ 200, ਠੀਕ ਹੈ ਨਾ। ਹਾਲਾਂਕਿ ਇੱਥੇ ਸਾਨੂੰ ਕੋਸਟ ਪ੍ਰਾਈਸ ਦਿੱਤਾ ਹੋਇਆ ਆ, ਜੇ ਸਾਨੂੰ ਨਾ ਵੀ ਦਿੱਤਾ ਹੋਵੇ ਫਿਰ ਵੀ ਆਪਾਂ ਇੱਦਾਂ ਦੇ ਕੁਐਸਚਨ ਜਿਹੜੇ ਆ ਉਹ ਕੈਲਕੂਲੇਟ ਕਰ ਸਕਦੇ ਹਾਂ। ਸੋ ਫਸਟ ਵਨ ਇਜ਼ ਸੋਲਡ ਐਟ 20% ਪ੍ਰੋਫਿਟ ਐਂਡ ਸੈਕਿੰਡ ਵਨ ਇਜ਼ ਐਟ 20% ਲੋਸ, ਕਿ ਜਿਹੜਾ ਪਹਿਲਾ ਆ ਉਹ 20% ਪ੍ਰੋਫਿਟ ਦੇ ਉੱਤੇ ਵੇਚਿਆ ਹੈ ਅਤੇ ਜਿਹੜਾ ਦੂਸਰਾ ਆ ਉਹਨੂੰ 20% ਲੋਸ ਦੇ ਉੱਤੇ ਵੇਚਿਆ ਹੈ, ਠੀਕ ਹੈ ਨਾ। ਸੋ ਵਟ ਇਜ਼ ਦੀ ਪਰਸੈਂਟੇਜ ਲੋਸ ਔਰ ਗੇਨ ਇਨ ਦਿਸ ਟਾਈਪ ਆਫ ਕੁਐਸਚਨ। ਸੋ ਪੀ ਦੀ ਵੈਲਿਊ ਜਿਹੜੀ ਆ ਸਾਡੇ ਕੋਲ ਜਾਂ ਏ ਦੀ ਵੈਲਿਊ ਇੱਥੇ 20 ਆ, ਸੋ 20 ਸਕੇਅਰ ਓਵਰ 100, ਸੋ ਦੈਟ ਇਜ਼ ਇਕੁਅਲ ਟੂ 400 ਓਵਰ 400, ਸੋ ਦੈਟ ਇਜ਼ ਇਕੁਅਲ ਟੂ 4%। ਸੋ ਇਹਦੇ ਵਿੱਚ ਸਾਨੂੰ ਕੀ ਆ ਕਿ ਪਰਸੈਂਟੇਜ ਲੋਸ ਇਨ ਦਿਸ ਓਵਰਆਲ ਟ੍ਰਾਂਜੈਕਸ਼ਨ ਦੈਟ ਇਜ਼ 4% ਜਿਹੜਾ ਆ ਉਹ ਲੋਸ ਹੋਇਆ ਹੈਗਾ। ਸੋ ਇੱਦਾਂ ਦਾ ਆਪਾਂ ਇੱਕ ਹੋਰ ਕੁਐਸਚਨ ਕਰਦੇ ਹਾਂ। ਟੂ ਲੈਪਟੋਪਸ ਵਰ ਸੋਲਡ ਫਾਰ ਦੀ ਸੇਮ ਸੈਲਿੰਗ ਪ੍ਰਾਈਸ, ਫਸਟ ਵਨ ਇਜ਼ ਸੋਲਡ ਐਟ 50% ਪ੍ਰੋਫਿਟ ਐਂਡ ਸੈਕਿੰਡ ਵਨ ਇਜ਼ ਸੋਲਡ ਐਟ 50% ਲੋਸ, ਸੋ ਵਟ ਇਜ਼ ਦੀ ਪ੍ਰੋਫਿਟ ਔਰ ਲੋਸ ਪਰਸੈਂਟੇਜ ਇਨ ਅਕਰਡ ਫਾਰ ਦਿਸ ਹੋਲ ਟ੍ਰਾਂਜੈਕਸ਼ਨ ਬਾਈ ਦੀ ਸੈਲਰ। ਇਹਦੇ ਵਿੱਚ ਸਾਨੂੰ ਏ ਦੀ ਵੈਲਿਊ ਕਿੰਨੀ ਦਿੱਤੀ ਆ, 50, ਸੋ 50 ਦਾ ਆਪਾਂ ਸਕੇਅਰ ਕਰਾਂਗੇ, ਸੋ ਦੈਟ ਇਜ਼ ਇਕੁਅਲ ਟੂ 2500 ਡਿਵਾਈਡਡ ਬਾਈ 100। ਸੋ ਉਸ ਕੇਸ ਦੇ ਵਿੱਚ ਸਾਡੇ ਕੋਲ ਨੈੱਟ ਲੋਸ ਕਿੰਨਾ ਆ ਰਿਹਾ ਆ, ਦੈਟ ਇਜ਼ ਇਕੁਅਲ ਟੂ 25%। ਸੋ ਜਿੱਦਾਂ ਮੈਂ ਤੁਹਾਨੂੰ ਕੀ ਕਿਹਾ ਆ ਕਿ ਜੇ ਪ੍ਰੋਫਿਟ ਅਤੇ ਲੋਸ ਪਰਸੈਂਟ ਜਿਹੜਾ ਆ ਉਹ ਸੇਮ ਹੈ, ਸੋ ਉਸ ਕੇਸ ਦੇ ਵਿੱਚ ਸਾਨੂੰ ਓਵਰਆਲ ਜਿਹੜਾ ਆ ਟ੍ਰਾਂਜੈਕਸ਼ਨਸ ਦੇ ਵਿੱਚ ਲੋਸ ਹੀ ਹੁੰਦਾ ਆ, ਠੀਕ ਹੈ ਨਾ। ਸੋ ਦੀਸ ਜਿਹੜਾ ਚੌਥਾ ਅਤੇ ਪੰਜਵਾਂ ਜਿਹੜਾ ਸ਼ਾਰਟਕੱਟ ਤੁਹਾਨੂੰ ਮੈਂ ਦੱਸਿਆ ਆ, ਇਹ ਉਦੋਂ ਹੀ ਇੰਪਲੀਮੈਂਟ ਹੋਣਾ ਆ ਜਦੋਂ ਜਿਹੜਾ ਆ ਕੋਈ ਵੀ ਜਿਹੜਾ ਦੋ ਪ੍ਰੋਡਕਟਸ ਦਾ ਜਿਹੜਾ ਸੈਲਿੰਗ ਪ੍ਰਾਈਸ ਆ ਉਹ ਸੇਮ ਹੋਏਗਾ ਤੇ, ਠੀਕ ਹੈ ਨਾ। ਸੋ ਇਹਨੂੰ ਥੋੜ੍ਹਾ ਜਿਹਾ ਤੁਸੀਂ ਧਿਆਨ ਦੇ ਨਾਲ ਦੇਖ ਲੈਣਾ ਕੁਐਸਚਨ ਕਰਨ ਤੋਂ ਪਹਿਲੇ। ਸੋ ਨੈਕਸਟ ਵਟ ਵੀ ਕੈਨ ਡੂ ਫਾਰ ਸੱਚ ਟਾਈਪ ਆਫ ਕੁਐਸਚਨਸ। ਸੋ ਨੈੱਟ ਪ੍ਰੋਫਿਟ ਔਰ ਲੋਸ ਪਰਸੈਂਟ ਜਿਹੜੇ ਪਰਸੈਂਟੇਜ ਆਪਾਂ ਕਿੱਦਾਂ ਕੈਲਕੂਲੇਟ ਕਰਨੀ ਆ, ਜਦੋਂ ਦੋ ਜਾਂ ਵੱਧ ਜਿਹੜੀਆਂ ਚੇਂਜਿਸ ਹੋ ਰਹੀਆਂ ਟ੍ਰਾਂਜੈਕਸ਼ਨਸ ਦੇ ਵਿੱਚ। ਸੋ ਲੈਟ ਅਸ ਡੂ ਦਿਸ ਕੁਐਸਚਨ ਫਸਟ। ਹੁਣ ਉਹ ਕਹਿ ਕੀ ਰਿਹਾ ਆ, ਇਹ ਪ੍ਰੋਡਕਟ ਵਰਥ ਰੁਪੀਸ 3000 ਇਜ਼ ਸੋਲਡ ਫਾਰ 10% ਪ੍ਰੋਫਿਟ ਐਂਡ ਦੈਨ ਫਾਰ 20% ਲੋਸ, ਠੀਕ ਹੈ ਨਾ। ਕਿ 3000 ਰੁਪਏ ਦਾ ਪ੍ਰੋਡਕਟ ਆ ਉਹ ਪਹਿਲੇ 10% ਪ੍ਰੋਫਿਟ ਦੇ ਉੱਤੇ ਏ ਨੇ ਬੀ ਨੂੰ ਵੇਚਿਆ 10% ਪ੍ਰੋਫਿਟ 'ਤੇ, ਅੱਗੋਂ ਬੀ ਨੇ ਜਿਹੜਾ ਆ ਉਹ 20% ਲੋਸ ਦੇ ਉੱਤੇ ਸੀ ਨੂੰ ਵੇਚ ਦਿੱਤਾ, ਠੀਕ ਹੈ ਨਾ। ਸੋ ਏ ਤੋਂ ਸੀ ਤੱਕ ਜਿਹੜਾ ਆ ਓਵਰਆਲ ਪ੍ਰੋਫਿਟ ਜਾਂ ਲੋਸ ਪਰਸੈਂਟੇਜ ਜਿਹੜੀ ਆ ਉਹ ਸੇਲ ਦੇ ਉੱਤੇ ਕਿੰਨੀ ਹੋਏਗੀ, ਠੀਕ ਹੈ ਨਾ। ਹੁਣ ਪਿਛਲੇ ਕੁਐਸਚਨ ਦੇ ਵਿੱਚ ਆਪਾਂ ਗੱਲ ਕਰ ਰਹੇ ਸੀ ਕਿ ਜਦੋਂ ਦੋ ਪ੍ਰੋਡਕਟ ਜਿਹੜੇ ਆ ਜਿਨ੍ਹਾਂ ਦਾ ਸੈਲਿੰਗ ਪ੍ਰਾਈਸ ਸੇਮ ਆ ਉਹਦੇ ਲਈ ਫਾਰਮੂਲਾ ਅਲੱਗ ਆ, ਜਦੋਂ ਇੱਕ ਜਿਹੜਾ ਪ੍ਰੋਡਕਟ ਆ ਉਹ ਅਲੱਗ ਅਲੱਗ ਜਿਹੜਾ ਸੈਲਰ ਆ ਉਹਨੂੰ ਵੇਚ ਰਿਹਾ ਉਹਦੇ ਲਈ ਫਾਰਮੂਲਾ ਜਿਹੜਾ ਆ ਉਹ ਤੁਸੀਂ ਏ ਵਾਲਾ ਦੇਖਣਾ, ਠੀਕ ਹੈ ਨਾ। ਸੋ ਇਹਦੇ ਵਿੱਚ ਤੁਸੀਂ ਕੀ ਦੇਖਣਾ, ਏ ਅਤੇ ਬੀ ਕੀ ਰਿਪ੍ਰਜੈਂਟ ਕਰ ਰਿਹਾ ਆ, ਏ ਜਿਹੜਾ ਆ ਦੈਟ ਇਜ਼ ਪਰਸੈਂਟੇਜ ਪ੍ਰੋਫਿਟ ਔਰ ਲੋਸ ਇਨ ਦੀ ਫਸਟ ਕੇਸ ਐਂਡ ਬੀ ਜਿਹੜਾ ਆ ਦੈਟ ਇਜ਼ ਪ੍ਰੋਫਿਟ ਔਰ ਲੋਸ ਪਰਸੈਂਟੇਜ ਇਨ ਦੀ ਸੈਕਿੰਡ ਕੇਸ, ਠੀਕ ਹੈ ਨਾ। ਫੋਰ ਐਗਜ਼ਾਮਪਲ ਇੱਥੇ 10% ਪ੍ਰੋਫਿਟ ਹੋ ਰਿਹਾ ਆ, ਸੋ ਇਹਦੇ ਲਈ ਜਿਹੜਾ ਏ ਦੀ ਵੈਲਿਊ ਆ ਕਿੰਨੀ ਆਏਗੀ, ਦੈਟ ਇਜ਼ +10 ਐਂਡ ਇੱਥੇ 20% ਲੋਸ ਹੋ ਰਿਹਾ ਆ ਦੂਸਰੀ ਟ੍ਰਾਂਜੈਕਸ਼ਨ 'ਤੇ, ਸੋ ਇੱਥੇ ਬੀ ਦੀ ਜਿਹੜੀ ਵੈਲਿਊ ਆ ਉਹ ਕਿੰਨੀ ਆਏਗੀ, -20 ਆਏਗੀ। ਹੁਣ ਜਦੋਂ ਆਪਾਂ ਇਹਨੂੰ ਸੋਲਵ ਕਰਦੇ ਹਾਂ, ਸੋ ਨੈੱਟ ਪ੍ਰੋਫਿਟ ਔਰ ਲੋਸ ਪਰਸੈਂਟੇਜ ਜਿਹੜੀ ਆਪਾਂ ਕੈਲਕੂਲੇਟ ਕਰਨੀ ਆ, ਸੋ ਏ ਇਜ਼ +10 ਬੀ ਇਜ਼ -20 ਪਲੱਸ ਏ ਦੈਟ ਇਜ਼ +10 ਮਲਟੀਪਲਾਈ ਬਾਏ -20 ਓਵਰ 100, ਸੋ ਇਟ ਇਜ਼ ਕਮਿੰਗ ਆਊਟ ਟੂ ਬੀ 10-20 ਦੈਟ ਇਜ਼ ਇਕੁਅਲ ਟੂ -10, -200 ਓਵਰ 10, ਸੋ ਇਹ 10 -2 ਆ ਗਿਆ, ਸੋ ਦੈਟ ਇਜ਼ -12, ਸੋ -12 ਜਿਹੜਾ ਆਂਸਰ ਆ ਰਿਹਾ ਸਾਡਾ। ਸੋ ਮਾਈਨਸ ਕੀ ਰਿਪ੍ਰਜੈਂਟ ਕਰ ਰਿਹਾ ਆ, ਸੋ ਇਟ ਇਜ਼ ਇਨ ਸ਼ੋਇੰਗ ਦੈਟ ਦੇਰ ਇਜ਼ ਅ ਲੋਸ, ਕਿੰਨਾ ਲੋਸ ਹੋ ਰਿਹਾ ਆ, 12% ਲੋਸ ਜਿਹੜਾ ਆ ਓਵਰਆਲ ਜਿਹੜਾ ਆ ਸੇਲ ਦੇ ਵਿੱਚ ਹੋ ਰਿਹਾ ਹੈ, ਠੀਕ ਹੈ ਨਾ। ਸੋ ਇੱਦਾਂ ਦਾ ਜੇ ਮੈਂ ਕੁਐਸਚਨ
करा। हुण मैं की किया स्टेटमेंट नू थोड़ा जहा चेंज करता। हुण मैं इत्थे की किया कि एक 3,000 रुपए का जिहड़ा प्रोडक्ट आ वो ए तो बी जिहड़ा आ वो 10% लॉस के उत्ते वेच रहा है, तो बी जिहड़ा अगों सी नू वो 20% प्रॉफिट के उत्ते वेच रहा है। सो वट इज़ द ओवरऑल प्रॉफिट और लॉस परसेंटेज इन दी सेल। सो इत्थे हुण आपां ए दी वैल्यू किन्नी लवांगे -10, तो बी दी जिहड़ी वैल्यू आ उहनूं किन्ना लवांगे +20। सो इस केस दे विच जिहड़ा आ जदों आपां इहनूं कैलकुलेट करांगे सो इट इज़ कमिंग +8। सो वट डज़ इट मीनस, सो हेयर इट इज़ 8% प्रॉफिट हो रहा है सानू पूरी सेल दे उत्ते। हुण कई बार की हुंदा आ कि जिहड़ा एम आर पी दे उत्ते सानू जदों कोई भी चीज़ हुंदी आ जिहनूं आपां मैक्सीमम रिटेल प्राइस कह दिंदे आ, मार्केट प्राइस कह दिंदे आ, ठीक है ना, कोई भी जिहड़ी मार्केट प्राइस दे उत्ते चीज़ आ कई बार उह सानू डिस्काउंट दे विच मिल जाती है, ठीक है ना। सो किन्ने परसेंटेज डिस्काउंट दे उत्ते मिली आ, सो उदां दे जिहड़े सवाल करन दे लई असीं इह वाले दो फार्मूले कैलकुलेट कर सकते हैं, ठीक है ना। कि जे डिस्काउंट परसेंटेज कैलकुलेट करना होए फिर असीं इह वाला फार्मूला कैलकुलेट कर सकते हैं, जे सानू मार्केट प्राइस ते सैलिंग प्राइस दिता है, जे सानू डिस्काउंट दिता है ते मार्केट प्राइस दिता है ते किन्ना सैलिंग प्राइस होएगा, फिर असी वो इस फार्मूले तो कैलकुलेट कर सकते हैं। हुण क्वेश्चन की है, ए प्रोडक्ट इज मार्कड फॉर ₹500 बाई द सैलर। सो यदा एम आर पी किन्ना है, मार्केट प्राइस भी आप कह दें 500 रुपया है। सो इफ सेल्स द प्रोडक्ट एट ए प्राइस ऑफ ₹330, वो जड़ा वो प्रोडक्ट नू 330 रुपए दे विच वेच दिंदा है। सो यदा सैलिंग प्राइस किन्ना हो गया 330 रुपये। सो कहने मतलब की है कि 500 रुपए का जोड़ा प्रोडक्ट आ 330 रुपए के वेच रहा है। सो किन्ने डिस्काउंट दे वेच रहा है, सो दैट इज़ इक्वल टू मार्केट प्राइस माइनस सैलिंग प्राइस ओवर मार्केट प्राइस मल्टीप्लाई बाय 100, एंड 500 माइनस 330 डिवाइडेड बाय 500 मल्टीप्लाई बाय 100, एंड इट इज़ कमिंग आउट टू बी 34% डिस्काउंट। सो कहने मतलब की है कि वो जोड़ा उस प्रोडक्ट के उत्ते 34% डिस्काउंट दे के उन्हों 330 रुपए का वेच रहा है। सो आई होप कि तुहानू जिहड़े 6 या 7 ट्रिक्स जिहड़े मैं दसे आ, सो ये नाल तुसी अपने जिहड़ियां मैक्सीमम प्रॉफिट लॉस ते डिस्काउंट दियां जिहड़ियां प्रॉब्लम्स आ उन्हों कैलकुलेट जां सॉल्व कर लोगे। सो टूडेज़ असाइनमेंट, सो ये जिहड़े जिहड़े क्वेश्चन मैं असाइनमेंट दे विच दित्ते आ, सो इदां दे जिहड़े क्वेश्चनस आ वो मैं अपने इस प्रॉफिट लॉस दे पार्ट 2 दे विच इन्हां दी डिस्कशन करांगा। सो कई बार की सानूं दित्ता हुंदा कि मल्टीपल जिहड़े फॉर एग्जाम्पल एक क्वेश्चन की कह रहा है, ए मैन परचेजेस 11 ओरेंजेस इन 10 रुपीस एंड 10 ओरेंजेस इन 11 रुपीस, फाइंड द टोटल प्रॉफिट और लॉस परसेंटेज। कि जड़ी नंबर उन्हां दा सानूं एक जां उन्हां तों वध दित्ता होए ते उस केस दे विच जिहड़े आ इदां दीआं प्रॉब्लम्स जिहड़ियां आपां किद्दां कैलकुलेट करनियां आ, सो वह भी मैं थोड़े ईजी मैथड के नाल तुहानूं अगले जिहड़े आ लैक्चर दे विच डिस्कस करांगा। सो टिल दैन गुड बाय, टेक केयर।